ਵੈਲਕਮ ਟੂ ਦਿਸ ਐਪੀਸੋਡ ਆਫ ਦ ਹਰਪ੍ਰੀਤ ਸਿੰਘ ਸ਼ੋ। ਅੱਜ ਦੇ ਸੈਗਮੈਂਟ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਵਨ ਸਰੀ ਤੋਂ ਆਏ ਹੋਏ ਸਾਡੇ ਮਹਿਮਾਨ, ਜਿਹੜੇ ਕਿ 15 ਨਵੰਬਰ ਨੂੰ ਹੋਣ ਵਾਲੀ ਚੋਣਾਂ ਦੇ ਵਿੱਚ ਬਰਿੰਦਰ ਰਸੋਦੀ ਦੀ ਟੀਮ ਨਾਲ ਅੱਗੇ ਆ ਰਹੇ ਨੇ। ਕੈਲ ਦੋਸਾਂਝ, ਜਿਨ੍ਹਾਂ ਨੂੰ ਕਿ ਤੁਸੀਂ ਜਾਣਦੇ ਹੀ ਹੋ, ਕਮਿਊਨਿਟੀ ਐਕਟਿਵਿਸਟ ਵੀ ਹਨ, ਪੁਲਿਸ ਅਫਸਰ ਵੀ ਹਨ ਅਤੇ ਇਹਨਾਂ ਨੇ ਬਹੁਤ ਕੁਝ ਕੀਤਾ ਕਮਿਊਨਿਟੀ ਵਾਸਤੇ, ਖਾਸ ਤੌਰ 'ਤੇ ਨੌਜਵਾਨਾਂ ਵਾਸਤੇ। ਨਾਲ ਹਨ ਮਰਵ, ਬੈਡਾ। ਆਓ ਦੋਨੋਂ ਹੀ ਮਹਿਮਾਨਾਂ ਨਾਲ ਗੱਲਬਾਤ ਕਰਕੇ ਇਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਫਰਦਰ ਕੀ ਪਲਾਨਸ ਰੱਖਦੇ ਨੇ, ਕਿਸ ਤਰੀਕੇ ਨਾਲ ਇਸ ਸਰੀ ਨੂੰ ਹੋਰ ਬਿਹਤਰ ਕਰਨਾ ਚਾਹੁੰਦੇ ਨੇ। ਵੈਲਕਮ ਟੂ ਦ ਪ੍ਰੋਗਰਾਮ। ਥੈਂਕ ਯੂ ਭਾਜੀ। ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ। ਸੋ ਕੱਲ੍ਹ ਤੁਹਾਡੇ ਤੋਂ ਸ਼ੁਰੂ ਕਰਦੇ ਹੈਗੇ ਹਾਂ ਕਿ ਸਾਰੇ ਹੀ ਤੁਹਾਨੂੰ ਜਾਣਦੇ ਨੇ ਇੱਕ ਵੱਖਰੇ ਅੰਦਾਜ਼ ਦੇ ਵਿੱਚ ਇਹ ਸਿਵਿਕ ਪੋਲਿਟਿਕਸ ਵਿੱਚ ਕਿਵੇਂ ਜੰਪ ਕੀਤਾ। ਹਾਂਜੀ, ਉਹੀ ਤੁਹਾਡੀ ਗੱਲ ਬਿਲਕੁਲ ਸਹੀ ਹੈ। ਵੱਖਰੇ ਅੰਦਾਜ਼ ਵਿੱਚ ਤਾਂ ਜ਼ਰੂਰ ਜਾਣਦੇ ਹਾਂ। ਮੈਨੂੰ ਹੁਣ 15 ਸਾਲ ਹੋ ਗਏ ਵੈਨਕੂਵਰ ਪੁਲਿਸ ਡਿਪਾਰਟਮੈਂਟ ਨਾਲ ਡਿਊਟੀ ਕਰਦੇ ਨੂੰ, ਅਤੇ ਮੇਰਾ ਰਾਜਨੀਤੀ ਵਿੱਚ ਪੈਰ ਰੱਖਣ ਦਾ ਕੋਈ ਇਰਾਦਾ ਨਹੀਂ ਸੀ ਭਾਜੀ। ਤੁਹਾਨੂੰ ਸੱਚ ਪੁੱਛਿਆ ਜਾਵੇ, ਮੰਮ ਇਹੀ ਪੁੱਛੇ ਜੀ, ਕਹਿੰਦੀ ਪੁੱਤ ਜ਼ਿਆਦਾ ਡੂੰਗੀ ਚੁੱਪੀ ਤਾਂ ਨਹੀਂ ਮਾਰ ਲਈ। ਸੋ ਜਿਸ ਸੱਚ ਪੁੱਛਿਆ ਜਾਵੇ, ਜਦ ਬਰਿੰਦਰ ਮੇਰੇ ਕੋਲ ਪਹੁੰਚੀ ਇਸ ਆਪਰਚੂਨਿਟੀ ਲਈ, ਅਤੇ ਮੈਂ ਇਹੀ ਸੋਚਿਆ ਕਿ ਕਿਉਂ ਨਾ ਜੋ ਕੁਛ ਮੈਂ ਕਮਿਊਨਿਟੀ ਵਾਸਤੇ ਕਰ ਰਿਹਾ ਹਾਂ ਇੱਕ ਵੱਡੇ ਪੱਧਰ 'ਤੇ ਨਵੇਂ ਉਪਰਾਲੇ ਆਪਣੇ ਬੱਚਿਆਂ ਵਾਸਤੇ ਤਿਆਰ ਕੀਤੇ ਜਾਣ। ਅਤੇ ਦੂਜੀ ਗੱਲ ਹੈ ਕਿ ਜਿਹੜਾ ਮੇਰਾ ਤਜਰਬਾ ਇੱਕ ਪੁਲਿਸ ਅਫਸਰ ਹੁੰਦੇ ਨਾਤੇ, ਇਹ ਤਜਰਬੇ ਦੇ ਮੁਤਾਬਿਕ ਮੈਂ ਨਵੇਂ ਪ੍ਰੋਗਰਾਮ ਸਿਟੀ ਵਾਸਤੇ ਸ਼ੁਰੂ ਕਰ ਸਕਦਾ ਹਾਂ ਜਿਹੜੀ ਕ੍ਰਾਈਮ ਨੂੰ ਰਿਡਿਊਸ ਕਰ ਸਕਦੀ ਹੈ। ਹੁਣ ਭਾਜੀ ਗੱਲ ਇਹ ਹੈ ਕਿ ਜਿਹੜੀ ਮੇਰੀ ਨੌਲੇਜ ਬੇਸ ਆ ਜਾਂ ਮਰਵ ਦੀ ਨੌਲੇਜ ਬੇਸ ਆ, ਅਤੇ ਅਸੀਂ ਕੰਬਾਈਨਡ ਜਿਹੜਾ ਪੁਲਿਸ ਐਕਸਪੀਰੀਅੰਸ ਹੈ ਸਾਡਾ, ਅਤੇ ਉਹਦੇ ਉੱਤੇ ਹੁਣ ਚੀਫ ਜਿਮ ਸੈਸਫੋਰਡ ਜਿਹੜਾ ਚੀਫ ਹੈ ਡੈਲਟਾ ਦਾ, ਉਹਨੇ ਸਾਡਾ ਕ੍ਰਾਈਮ ਪਲੇਟਫਾਰਮ ਤਿਆਰ ਕੀਤਾ। 10 ਪੁਲਿਸ ਅਫਸਰ ਹੁਣ ਇਕੱਠੇ ਹੋ ਕੇ ਇੱਕ ਪ੍ਰੋਗਰਾਮ ਬਣਾਉਣਾ ਮੰਗਦੇ ਆ ਸਰੀ ਦੇ ਵਿੱਚ ਜਿਹੜਾ ਕ੍ਰਾਈਮ ਨੂੰ ਰਿਡਿਊਸ ਕਰ ਸਕਦਾ ਹੈ। ਸਾਨੂੰ ਇਹ ਆਪਰਚੂਨਿਟੀ ਪੂਰੀ ਦਿੱਤੀ ਜਾਣੀ ਚਾਹੀਦੀ ਹੈ। ਵੰਡਰਫੁਲ। Sorry, Merv, like Cal has said, your collective experience of being law enforcement officers will definitely get some good results for the residents of Surrey. So how did you think about jumping into civic politics from law enforcement? Well, it happened actually rather quickly. As I said, I've been in law enforcement for now 45 years, watching the community. I've lived in Surrey for many years, and over the last course of time, I really wasn't happy with what I saw. Crime kept escalating. Fear was running rampant throughout the streets of Surrey. And the bottom line is, if you don't feel safe, nothing else matters. Right. I was approached by Barinder and the rest of the team of One Surrey to join this team. I was so excited, thinking that I could now be an actual part of a change, change for the better, where I think we have to do a threefold approach. First of all, we have to hire a public safety director, and I think perhaps someone with the talent of Jim Sesford or someone like that would meet the bill very good. Then we'd have to set up a social committee dealing with the less fortunate, the vulnerable, the disabled, the homeless, the mental. Plus, we have to look at the traffic patterns that exist and ease the burden of slow-moving traffic. So there's a lot of changes, but I think the focus has to be on public safety. Wonderful. And with your collective experience of all 3 police officers, definitely as far as crime is concerned, you have some concrete solutions for that, as you have mentioned. But on the other hand, while you are going, ਕੱਲ੍ਹ ਤੁਸੀਂ ਜਾ ਰਹੇ ਹੋ, ਲੋਕਾਂ ਨੂੰ ਮਿਲ ਰਹੇ ਹੋ, ਗੱਲਬਾਤ ਹੋ ਰਹੀ ਹੈ, ਕਿਹੜੇ ਮੁੱਦੇ ਆ ਰਹੇ ਨੇ ਬਾਹਰ? ਤੁਸੀਂ ਵੀ ਇੱਥੋਂ ਦੇ ਵਸਨੀਕ ਹੋ, ਨਿਊਟਨ ਵਿੱਚ ਤੁਸੀਂ ਰਹਿੰਦੇ ਹੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਪਾਈਕ ਹੋਇਆ ਸੀ ਕ੍ਰਾਈਮ ਵਿੱਚ, ਇੱਕ ਫੇਅਰ ਸਾਈਕੋਸਿਸ ਐਗਜ਼ਿਸਟ ਕਰਦਾ ਹੈਗਾ। ਇਸ ਤੋਂ ਇਲਾਵਾ ਕਿਹੜੇ ਹੋਰ ਮੁੱਦੇ ਨੇ ਜਦੋਂ ਤੁਸੀਂ ਲੋਕਾਂ ਕੋਲ ਜਾ ਰਹੇ ਹੋ, ਕੀ ਉਹ ਮਹਿਸੂਸ ਕਰ ਰਹੇ ਨੇ, ਕੀ ਗੱਲਾਂ ਕਰ ਰਹੇ? ਭਾਜੀ ਸਿੱਧੀ ਜੀ ਗੱਲ ਹੈ, ਹੁਣ ਦੇਖੋ ਮੇਰੀ ਗੱਲ ਸੁਣ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ ਕਿ ਮੇਰੇ 2 ਛੋਟੇ ਬੱਚੇ ਆ, ਇੱਕ 6 ਸਾਲ ਦੀ ਕੁੜੀ, ਇੱਕ 4 ਸਾਲ ਦਾ ਮੁੰਡਾ। ਮੈਨੂੰ ਉਹਨਾਂ ਦਾ ਭਵਿੱਖ ਦੱਸਦਾ ਆ, ਸਿਰਫ ਉਹਨਾਂ ਮੇਰੇ ਬੱਚਿਆਂ ਦਾ ਭਵਿੱਖ ਨਹੀਂ ਦੱਸਦਾ, ਸਾਰੇ ਬੱਚਿਆਂ ਦਾ ਇਕੁਅਲ ਭਵਿੱਖ ਦੱਸਦਾ ਆ। ਇਹ ਜੇ ਆਪਾਂ ਸਰੀਰ ਵਾਸਤੇ ਕੋਈ ਫਿਊਚਰ ਬਣਾਉਣਾ ਆ, ਆਪਾਂ ਨੂੰ ਇੱਕੋ ਸਾਰਿਆਂ ਨੂੰ ਸੋਸ਼ਲ ਤੇ ਮੋਰਲ ਰਿਸਪੌਂਸਿਬਿਲਿਟੀ ਇਸ ਗੱਲ ਵਾਸਤੇ ਲੈਣੀ ਚਾਹੀਦੀ ਹੈ। ਸੋ ਸਿਰਫ ਕ੍ਰਾਈਮ ਦੇ ਮੁੱਦੇ ਤੇ ਨਹੀਂ ਅਸੀਂ ਪਹੁੰਚੇ ਹੋਏ, ਟਰਾਂਸਪੋਰਟੇਸ਼ਨ, ਇਨਫਰਾਸਟਰਕਚਰ, ਡਿਵੈਲਪਮੈਂਟ, ਸਾਰਾ ਕੁਛ ਅਸੀਂ ਸੋਚ ਰਹੇ ਹਾਂ। ਸੋ ਹੁਣ ਜਿਹੜੇ ਸਾਡੇ ਕਿਹੜੇ ਪਾਸਿਓਂ ਕ੍ਰਿਟਿਸਿਜ਼ਮ ਮਿਲਦੀ ਹੋਗੀ ਕਿ ਤੁਸੀਂ ਡਿਵੈਲਪਮੈਂਟ 'ਤੇ ਨਹੀਂ ਫੋਕਸ ਕਰਦੇ, ਖਾਸ ਕਰਕੇ ਤੁਸੀਂ ਜ਼ਿਆਦਾ ਕ੍ਰਾਈਮ 'ਤੇ ਫੋਕਸ ਕਰਦੇ ਆ, ਦੈਟਸ ਨਾਟ ਟਰੂ। ਮੇਰੇ ਸੋਚਣੀ ਇਹ ਆ, ਅਤੇ ਬਾਕੀ ਸਾਰਿਆਂ ਦੀ ਸੋਚਣੀ ਇਹ ਆ ਕਿ ਅਸੀਂ ਸਾਰੇ ਵੱਖਰੇ ਜਿਹੜੇ ਐਂਗਲ ਅਤੇ ਡਿਮੈਂਸ਼ਨ ਆ ਸਿਟੀ ਆਫ ਸਰੀ, ਸਾਰਿਆਂ 'ਤੇ ਫੋਕਸ ਕਰਕੇ ਤੇ ਅਸੀਂ ਸਰੀ ਨੂੰ ਬਣਾਈਏ।
ਜੇ ਪੋਲਿਟਿਕਸ ਭਾਜੀ ਸਹੀ ਨੀਅਤ ਨਾਲ ਕੀਤੀ ਜਾਵੇ ਤੇ ਤੁਹਾਡੇ ਇਰਾਦੇ ਵੀ ਪੱਕੇ ਹੋਣ ਤੇ ਸਹੀ ਹੋਣ, Right. ਬਹੁਤ ਕੁਝ ਇੱਥੇ ਚੇਂਜ ਹੋ ਸਕਦਾ ਹੈ। Absolutely. ਸੋ ਮੈਂ ਤਾਂ ਇਹੀ ਕਹਾਂਗਾ, ਮੇਰੀ ਪੱਥਰ ਵਿੱਚ ਲਕੀਰ ਆ ਕਿ ਜਿਵੇਂ ਮੈਂ, ਮਰਵ, ਬਰਿੰਦਰ, ਅਸੀਂ ਸਾਰੇ ਇੱਕ ਦੂਜੇ ਨਾਲ ਖੜੇ ਆ ਇਸ ਕਰਕੇ ਕਿ ਸਾਡੇ ਸਾਰਿਆਂ ਦੇ ਅਸੂਲ ਮਿਲਦੇ ਆ ਵਿਜ਼ਨ ਇੱਕ ਹੈਗਾ ਤੇ ਵਿਜ਼ਨ ਇੱਕ ਆ। ਤੇ ਜਦੋਂ ਤੁਸੀਂ ਲੋਕਾਂ ਕੋਲ ਜਾ ਰਹੇ ਹੈਗੇ ਹੋ, ਉਹਨਾਂ ਦੀਆਂ ਹੋਰ ਜਿਹੜੇ ਇਸ਼ੂਜ਼, ਜਿਸ ਤਰ੍ਹਾਂ ਅਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ ਜਾਂ ਹੋਰ ਕੋਈ ਚੈਲੰਜਸ ਜਿਹੜੇ ਲੋਕ ਫੇਸ ਕਰ ਰਹੇ ਨੇ ਕ੍ਰਾਈਮ ਤੋਂ ਇਲਾਵਾ, ਬੱਚਿਆਂ ਦਾ ਭਵਿੱਖ ਜਿਸ ਤਰ੍ਹਾਂ ਤੁਸੀਂ ਕਿਹਾ, ਐਵਰੀਬਡੀ ਇਜ਼ ਕੰਸਰਨਡ ਅਬਾਊਟ ਦੈਟ। ਸੋ ਤੁਹਾਡਾ ਜਿਹੜਾ ਪਲਾਨ ਹੈਗਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਸੀਂ ਚਾਹੁੰਦੇ ਹੋ ਕਿ ਇਸ ਨੂੰ ਸਿਰਫ ਜਸਟ ਬੂਟਸ ਔਨ ਦ ਗਰਾਊਂਡ ਵਿਲ ਨਾਟ ਸੋਲਵ ਦ ਇਸ਼ੂ, ਉਹਦੇ ਵਿੱਚ ਤੁਸੀਂ ਇੱਕ ਮਲਟੀ ਪ੍ਰੋਲੋਂਗਡ ਅਪਰੋਚ ਜਿਹੜੀ ਹੈ, ਜਿਸ ਵਿੱਚ ਕਿ ਸੋਸ਼ਲ ਜਿਹੜਾ ਡਾਇਮੈਂਸ਼ਨ ਹੈ ਉਸ ਨੂੰ ਵੀ ਅੱਗੇ ਲੈ ਕੇ ਆ ਰਹੇ ਹੈਗੇ ਹੋ। ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਅਲਟੀਮੇਟਲੀ ਇਟ ਰਿਕੁਆਇਰਸ ਲੋਟ ਆਫ ਮਨੀ ਫॉर ਦਿਸ, ਇਟ ਰਿਕੁਆਇਰਸ ਲੋਟ ਆਫ ਸਪੋਰਟ। ਉਹਦੇ ਵਾਸਤੇ ਥੋੜ੍ਹਾ ਜਿਹਾ ਦੱਸੋ ਕਿ ਜਦੋਂ ਤੁਸੀਂ ਲੋਕਾਂ ਕੋਲ ਜਾ ਰਹੇ ਹੈਗੇ ਹੋ, ਕੀ ਸਿਰਫ ਕ੍ਰਾਈਮ ਦਾ ਹੀ ਮੁੱਦਾ ਲੋਕ ਅੱਗੇ ਲੈ ਕੇ ਆ ਰਹੇ ਨੇ ਜਾਂ ਹੋਰ ਮੁੱਦੇ ਵੀ ਟੱਚ ਕਰ ਰਹੇ ਨੇ? ਭਾਜੀ ਜੇ ਕ੍ਰਾਈਮ ਐਗਜ਼ਿਸਟ ਕਰਦਾ ਆ, ਇਟਸ ਨਾਟ ਅ ਵਨ ਡਾਇਮੈਂਸ਼ਨਲ ਐਲੀਮੈਂਟ। ਕਹਿਣ ਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਹੀ ਵੈਰੀਏਬਲਾਂ ਦਾ ਖਿਆਲ ਰੱਖਣਾ ਪੈਂਦਾ ਹੈ। ਸੋ ਜੇ ਆਪਾਂ ਫੋਰ ਐਗਜ਼ਾਮਪਲ ਇੱਕ ਟ੍ਰਾਇੰਗਲ ਬਣਾ ਲਈਏ ਜੀ, ਟ੍ਰਾਇੰਗਲ ਦਾ ਇੱਕ ਜਿਹੜਾ ਹਿੱਸਾ ਆ, ਤਿੰਨ ਹਿੱਸੇ ਹੁੰਦੇ ਆ, ਇੱਕ ਜਿਹੜਾ ਹਿੱਸਾ ਹੈਗਾ ਪਬਲਿਕ ਸੇਫਟੀ, ਉਹ ਤੇ ਜਿਹੜਾ ਕ੍ਰਾਈਮ ਤੇ ਡਿਸਆਰਡਰ ਹੋ ਗਿਆ, ਅਸੀਂ ਉਹਦੇ ਉੱਤੇ ਪੂਰਾ ਫੋਕਸ ਕਰਨਾ ਹੈ। ਆ ਜਿਹੜਾ ਬੂਟਸ ਔਨ ਦਾ ਗਰਾਊਂਡ ਆ, ਦੈਟ ਇਜ਼ ਐਸੈਂਸ਼ੀਅਲ ਐਲੀਮੈਂਟ ਆਫ ਦਾ ਪਲਾਨ। ਇਸ ਤਰ੍ਹਾਂ ਐਸੈਂਸ਼ੀਅਲੀ ਆ ਕਿ ਜਦ 200 ਬੰਦਾ ਅਸੀਂ ਇਮੀਡੀਏਟਲੀ ਤੁਹਾਨੂੰ ਕਹਿੰਦੇ ਕਿ ਅਸੀਂ ਹਾਇਰ ਕਰਕੇ ਦੇ ਸਕਦੇ ਹਾਂ ਤੇ ਇੱਕਦਮ ਹੀ ਇੱਕ ਪ੍ਰੈਜ਼ੈਂਸ ਵੱਧ ਜੂਗੀ ਸਰੀ ਦੇ ਵਿੱਚ, ਤੇ ਤੁਸੀਂ ਆਪਣੇ ਆਪ ਹੀ ਸੋਚੋ, ਕ੍ਰਿਮੀਨਲਸ ਨੇ ਇਹੀ ਸੋਚਣਾ ਕਿ ਜ਼ਿਆਦਾ ਪੁਲਿਸ ਇੱਥੇ ਪਹੁੰਚ ਗਈ ਤੇ ਹੁਣ ਆਪਾਂ ਇੱਥੋਂ ਨਿਕਲਦੇ ਹਾਂ। ਤੇ ਜਿਹੜਾ ਦੂਜਾ ਹਿੱਸਾ ਇਸ ਟ੍ਰਾਇੰਗਲ ਦਾ ਉਹ ਹੈਗਾ ਆ ਕਿ ਜਿਹੜਾ ਵਲਨਰੇਬਲ ਸੈਕਟਰ ਆ, ਸੋਸ਼ਲ ਸਰਵਿਸਿਜ਼, ਕਹਿ ਦੋ ਕਿ ਜਿਹੜੇ ਹੋਮਲੈਸ ਆ, ਜਿਹੜੇ ਬੱਚੇ ਆ, ਜਿਹੜੇ ਐਲਡਰਲੀ ਆ, ਜਿਹੜੇ ਡਿਸੇਬਲਡ ਆ, ਇਹਨਾਂ ਬਾਰੇ ਵੀ, ਤੇ ਜਿਹਨਾਂ ਕੋਲ ਮੈਂਟਲ ਹੈਲਥ ਡਿਜ਼ੀਜ਼ ਆ, ਇਹ ਸਾਰਿਆਂ ਬਾਰੇ ਸੋਚਣਾ ਪੈਂਦਾ ਆ। ਕਈ ਲੋਕੀ ਆ ਜਿਹਨਾਂ ਕੋਲ ਮੈਂਟਲ ਹੈਲਥ ਇਸ਼ੂ ਆ ਤੇ ਅਨਫੋਰਚੂਨਟਲੀ ਕ੍ਰਾਈਮ ਵਿੱਚ ਪੈ ਜਾਂਦੇ ਆ ਤੇ ਡਰੱਗ ਯੂਜ਼ ਕਰਨ ਲੱਗ ਪੈਂਦੇ ਆ, ਉਹਨਾਂ ਬਾਰੇ ਵੀ ਕਾਫੀ ਵੱਡੀ ਪ੍ਰੋਬਲਮ ਹੋ ਰਹੀ ਹੈ। ਇਸ ਤੋਂ ਜ਼ਿਆਦਾ ਹੋਰ ਕੌਣ ਜਾਣ ਸਕਦਾ? ਤੁਸੀਂ ਤਾਂ ਡਾਊਨਟਾਊਨ ਈਸਟ ਸਾਈਡ ਵਿੱਚ ਵੀ ਕੰਮ ਕੀਤਾ ਐਂਡ ਯੂ ਨੋ ਦ ਸੋਸ਼ਲ ਫੈਬਰਿਕ ਕੀ ਐਗਜ਼ਿਸਟ ਉੱਥੇ ਕਰਦੀ ਤੇ ਕਿਸ ਤਰ੍ਹਾਂ ਉਸ ਨੂੰ ਡੀਲ ਕਰਨਾ ਹੈ। ਤੀਸਰਾ ਟ੍ਰਾਇੰਗਲ ਦਾ ਐਂਗਲ ਜਿਹੜਾ ਉਹ ਕਿਹੜਾ ਹੈਗਾ? ਟ੍ਰੈਫਿਕ ਐਂਡ ਸੇਫਟੀ। ਹਾਂਜੀ, ਸੋ ਜੇ ਇਹ ਜਿਹੜੇ 10 ਪੁਆਇੰਟ ਆ ਟ੍ਰਾਇੰਗਲ ਦੇ, ਜੇ ਤਿੰਨਾਂ ਉੱਤੇ ਫੋਕਸ ਕੀਤਾ ਜਾਵੇ, ਫਿਰ ਜਾ ਕੇ ਇੱਕ 360 ਡਿਗਰੀਜ਼ ਪਲਾਨ ਬਣਦਾ ਆ ਤੇ ਕੰਪਰੀਹੈਂਸਿਵ ਅੰਡਰਸਟੈਂਡਿੰਗ ਬਣਦੀ ਆ ਕਿ ਅਸੀਂ ਪ੍ਰੋਬਲਮ ਨੂੰ ਕਿਸ ਤਰ੍ਹਾਂ ਰਿਜ਼ੋਲਵ ਕਰ ਸਕਦੇ ਹਾਂ। ਇਹ ਸਿਰਫ ਕ੍ਰਾਈਮ ਪਲੇਟਫਾਰਮ ਅਸੀਂ ਤਿਆਰ ਕੀਤਾ ਹੋਇਆ ਆ ਵਨ ਸਰੀ ਨੇ। ਹੋਰ ਤੁਸੀਂ ਬਾਕੀ ਕੈਂਡੀਡੇਟ ਦੇਖ ਲਓ ਜਾਂ ਹੋਰ ਬਾਕੀ ਗਰੁੱਪਾਂ ਦੇਖ ਲਓ, ਉਹਨਾਂ ਨੇ ਨਾ ਇਸ ਤਰ੍ਹਾਂ ਦਾ ਕੋਈ ਪਲਾਨ ਤਿਆਰ ਕੀਤਾ, ਨਾ ਉਹ ਇਸ ਗੱਲ ਨੂੰ ਪ੍ਰੋਪਰਲੀ ਐਡਰੈਸ ਕਰ ਰਹੇ ਹਨ। ਵਿਦ ਐਕਸਪੀਰੀਅੰਸ ਯੂ ਹੈਵ, ਉਹਦੇ ਕਰਕੇ ਤੁਸੀਂ ਕਹਿੰਦੇ ਹੋ ਕਿ ਇਹ ਸਹੀ ਇੱਕ ਤੁਸੀਂ ਇਵੋਲਵ ਕੀਤਾ ਜਿਹਦੇ ਨਾਲ ਕਿ ਸੋਲੂਸ਼ਨ ਤੁਹਾਡੇ ਕੋਲ ਹੈ, ਸਿਰਫ ਇੱਕ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਇਸ ਨੂੰ ਇੰਪਲੀਮੈਂਟ ਕਰਨ ਦਾ। Naturally. Right. So, tell us a little bit about your detractors are saying, other party candidates are saying that One Surrey's platform is just focusing just on the crime issue. Cal, just touch this, but what do you feel as an experienced law enforcer that other issues which are being talked about in the city, how much prominence are you going to give if elected to that? So basically, is crime is the only issue you are going to talk about, or the development and the settlement of the people also? Well, certainly crime is at the top of everybody's list, and that has to be addressed. Leading to the crime is drugs. Drugs is prevalent. What we believe a start will be to bring on 200 community safety officers. Then we would use our existing divide of Surrey in the 5 different districts, and we would implement an integrated unit where there would be different units from the fire, from the city, from the police, from community, and we would work within that community to certainly quell and reduce and try and eliminate. And it would be in-your-face community policing. Community policing is not handing out balloons. It's in your face, getting to know the community. Getting the community involved into these so that they are ears and eyes moving on the streets. Exactly. Once that's accomplished, businesses will say, wow, Surrey is really changing. I'd like to start up a business. People would like to start to move back into Surrey. The whole community will prosper, but we have to start someplace, and we have to reduce the crime, the fear of crime, and make Surrey a safe place for everybody to enjoy. So that's where we'd start, but certainly we are concerned with the environment. We're concerned with building. We're concerned with infrastructure. We're concerned to make sure that the less fortunate have a place to go homeless. So basically this is the primary area which needs to be worked upon, and definitely other things will fall in place once people have that faith that this is a safe place to come and invest and live also. Absolutely. And I believe Cal and I, with our years of experience in law enforcement, nobody sits on city council at the present time or is even running for city council that does have law enforcement experience. One Surrey is proud enough to have 2, and the remaining 5 councillor positions for One Surrey are fabulous, independent thinking people led by Barinder Rasodi. Thank you so much. And towards the end, Cal,
ਜਿਸ ਤਰ੍ਹਾਂ ਤੋਂ ਤੁਹਾਡੀ ਕੰਟਰੀਬਿਊਸ਼ਨ ਕਮਿਊਨਿਟੀ ਜਾਂਦੀ, ਪਰ ਫਿਰ ਵੀ ਮੈਂ ਚਾਹਾਂਗਾ ਇੱਕ ਵਾਰੀ ਤੁਹਾਡੇ ਮੂੰਹੋਂ ਸੁਣਨਾ ਕਿ ਲੋਕ ਵੋਟ ਤੁਹਾਨੂੰ ਕਿਉਂ ਪਾਉਣ। ਭਾਜੀ ਸਿੱਧੀ ਜੀ ਗੱਲ ਹੈ, ਪਹਿਲੀ ਗੱਲ ਹੈ ਮੈਂ $30,000 ਪੇ ਕੱਟ ਲੈ ਰਿਹਾ ਹਾਂ। ਮੈਂ ਆਪਣੀ ਜੌਬ ਟਿਕਿਆ ਸੀ, ਡਿਟੈਕਟਿਵ ਸਪਾਟ ਹੁਣ ਬੈਠਾ ਸੀ, ਤੇ ਮੇਰੇ ਵੀ 2 ਬੱਚੇ, ਮੇਰੀ ਫੈਮਿਲੀ ਵੀ ਮੈਨੂੰ ਸੋਚਦੀ ਹੈ। ਪਰ ਫਿਰ ਵੀ ਮੈਂ ਸਿਰਫ ਜਿੱਦਾਂ ਮੈਂ ਕਹਿ ਕੇ ਤੁਹਾਨੂੰ ਪਹਿਲਾਂ ਸਮਝਾਇਆ ਸੀ, ਮੇਰੇ ਸਿਰਫ ਬੱਚਿਆਂ ਦਾ ਭਵਿੱਖ ਨਹੀਂ ਦੱਸਦਾ, ਸਾਰੇ ਬੱਚਿਆਂ ਦਾ ਭਵਿੱਖ, ਸਾਰੀ ਕਮਿਊਨਿਟੀ ਦਾ ਭਵਿੱਖ ਦੱਸਦਾ ਹੈ। ਸੋ ਜੇ ਮੈਂ ਐਸ ਸਿਆਸਤ ਵਿੱਚ ਪਿਆਰ ਰੱਖਿਆ ਹੋਇਆ ਆ, ਇਹੀ ਸੋਚ ਕੇ ਰੱਖਿਆ ਹੋਇਆ ਕਿ ਆਈ ਵਾਂਟ ਟੂ ਮੇਕ ਅ ਡਿਫਰੈਂਸ। ਤੇ ਡਿਫਰੈਂਸ ਫੇਈ ਮੇਕ ਕਰ ਸਕਦੀ ਹੈ ਜੇ ਬੰਦਾ ਆਪਣੀ ਕਲੀਅਰ ਕੌਨਸ਼ੀਅਸ ਤੇ ਕਲੀਅਰ ਇੰਟੈਂਸ਼ਨਸ ਨਾਲ ਉੱਤੇ ਪਹੁੰਚ ਕੇ ਤੇ ਰੀਅਲੀ ਵਾਂਟਸ ਟੂ ਮੇਕ ਅ ਚੇਂਜ। ਜਦ ਸਾਡਾ ਪਲਾਨ ਤਕੜਾ ਆ, ਸਾਡੀ ਟੀਮ ਤਕੜੀ ਆ, ਬਰਿੰਦਰ ਵਿੱਚ ਮੈਨੂੰ ਪੂਰਾ ਯਕੀਨ ਹੈ ਕਿ ਵੀ ਕੈਨ ਮੇਕ ਅ ਡਿਫਰੈਂਸ। ਤੇ ਜੇ ਹੁਣ ਮੈਂ ਇੱਥੇ ਪਹੁੰਚਿਆ ਹੋਇਆ ਤੇ ਮੈਂ ਸਾਰਿਆਂ ਨੂੰ ਇਹੀ ਕਹਿ ਰਿਹਾ ਕਿ ਪਲੀਜ਼ ਆਪਣੀ ਵੋਟ ਪਾਓ। ਤੇ ਫਿਰ ਉਹਨਾਂ ਨੂੰ ਇਹੀ ਸੋਚਣਾ ਚਾਹੀਦਾ ਹੈ ਕਿ ਇਹ ਪੁਲਿਸ ਅਫਸਰ ਆਪਣੀ ਜੌਬ ਛੱਡ ਕੇ ਸਾਡੇ ਵਾਸਤੇ ਸੇਵਾ ਕਰ ਰਿਹਾ ਆ। ਤੇ ਮੈਂ ਸਾਰਿਆਂ ਨੂੰ ਇਹ ਵੀ ਸਮਝਾਉਂਗਾ ਕਿ ਜੇ ਉੱਧਰ ਨੂੰ ਨਹੀਂ ਵੋਟ ਪਈ ਜਾਂ ਵੋਟ ਹੋਰ ਕਿਸੇ ਪਾਸੇ ਪੈ ਗਈ, ਤੇ ਫਿਊਚਰ ਵਿੱਚ ਇਹ ਵੀ ਨਹੀਂ ਕਿਸੇ ਨੂੰ ਕਹਿਣ ਦਾ ਹੱਕ ਕਿ ਸਾਡੇ ਬੱਚਿਆਂ ਵਾਸਤੇ ਕੁਝ ਕਰੋ, ਕਿਉਂਕਿ ਅਸੀਂ ਹੁਣ ਕਰਨ ਲਈ ਤਿਆਰ ਹਾਂ। ਵੈਲਕਮ ਜੀ, ਧੰਨਵਾਦ ਐਂਡ ਬੈਸਟ ਵਿਸ਼ੇਸ। ਮੇ ਯੂ ਸਕਸੀਡ ਐਂਡ ਯੂ ਕਮ ਫਾਰਵਰਡ ਐਂਡ ਟਰਾਈ ਟੂ ਬ੍ਰਿੰਗ ਦੈਟ ਚੇਂਜ ਵਾਟ ਯੂ ਵਾਂਟ ਟੂ ਬ੍ਰਿੰਗ ਅਬਾਊਟ। ਥੈਂਕ ਯੂ ਐਂਡ ਬੈਸਟ ਵਿਸ਼ੇਸ। ਥੈਂਕ ਯੂ। ਸੋ ਜੋ ਹੁਣ ਤੱਕ ਅਸੀਂ ਗੱਲਬਾਤ ਕੀਤੀ ਉਸ ਵਿੱਚ ਕੈਲ ਨੂੰ ਤਾਂ ਤੁਸੀਂ ਸੁਣ ਹੀ ਲਿਆ ਹੈ, ਪਰ ਮੈਰਵ ਦਾ ਇਹ ਕਹਿਣਾ ਹੈਗਾ ਕਿ ਪੁਲਿਸਿੰਗ ਹੀ ਇਕੱਲਾ ਇਹਨਾਂ ਦਾ ਪਲੇਟਫਾਰਮ ਦਾ ਮੇਨ ਮੁੱਦਾ ਨਹੀਂ ਹੈਗਾ। ਹਾਂ, ਉਹ ਅਹਿਮ ਮੁੱਦਾ ਹੈ ਜਿਸ ਦੇ ਨਾਲ ਬਾਕੀ ਸਾਰੀ ਚੀਜ਼ਾਂ ਰਲੀਆਂ ਹੋਈਆਂ ਨੇ, ਤੇ ਜਦੋਂ ਉਹ ਚੀਜ਼ ਦੀ ਸਫਾਈ ਹੋਏਗੀ ਤਾਂ ਆਟੋਮੈਟਿਕਲੀ ਸ਼ਹਿਰ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਹੋਰ ਬਿਹਤਰ ਹੋਏਗਾ। ਇੱਥੇ ਇਨਵੈਸਟਮੈਂਟਸ ਹੋਣਗੀਆਂ, ਲੋਕ ਇੱਥੇ ਆ ਕੇ ਰਹਿਣਗੇ ਤੇ ਚੈਨ ਨਾਲ ਸਕੂਨ ਨਾਲ ਰਹਿ ਸਕਣਗੇ। ਤੇ ਇੱਕ ਗੱਲ ਜਿਹੜੀ ਕੈਲ ਨੇ ਬੜੀ ਇੰਪੋਰਟੈਂਟ ਗੱਲ ਕਹੀ ਹੈ ਕਿ ਕੱਲ ਨੂੰ ਬਲੇਮ ਨਾ ਕਰਨਾ ਕਿ ਕੁਝ ਚੇਂਜ ਨਹੀਂ ਹੋ ਰਿਹਾ, ਕਿਉਂਕਿ ਚੇਂਜ ਤਦ ਹੀ ਹੁੰਦਾ ਜਦੋਂ ਲੋਕ ਜਿਹੜੇ ਨੇ ਉਹ ਚੇਤਨ ਹੋ ਜਾਣ। ਤੁਹਾਡੇ ਕੋਲ ਇੱਕ ਮੌਕਾ ਆਇਆ ਹੈ, 15 ਨਵੰਬਰ ਨੂੰ ਜਾ ਕੇ ਵੋਟ ਜ਼ਰੂਰ ਪਾਓ ਅਤੇ ਵੇਖੋ ਕਿ ਕਿਹੜੀ ਪਾਰਟੀ ਤੁਹਾਡੇ ਵਾਸਤੇ ਕੁਝ ਕਰ ਸਕਦੀ ਹੈ।